प्यारे विद्यार्थी, अज तुहानूं करा रहे हैं सोर्सेज ऑफ एनर्जी। वट आर दी सोर्सेज ऑफ एनर्जी फ्रॉम विच वी गेट दी एनर्जी, हीट एंड लाइट टू मेक अवर फूड, टू डू daily activity, to run the vehicle. That are the sources of energy. For example, candle, wax, LPG gas, petroleum, diesel, CNG gas. These are the good sources of energy. What is the good source of energy? ਅਸੀਂ ਸਾਡੀ એનર્ਜੀ ਦਾ ਗੁੱਡ ਸੋਰਸ ਕਿਹੜਾ ਹੋਏਗਾ? What is the good source of energy? How can we say this source is good for energy? ਜਿਹਦੀ ਕੈਲੋਰੀਫਿਕ ਵੈਲਿਊ ਜ਼ਿਆਦਾ ਹੋਵੇ। ਕੈਲੋਰੀਫਿਕ ਵੈਲਿਊ ਦਾ ਮੀਨਸ ਜਿਹਦੀ ਕੈਲੋਰੀਫਿਕ ਵੈਲਿਊ ਮੋਰ ਹੋਵੇ, ਮੀਨਸ 1 ਗ੍ਰਾਮ ਜੋ ਕੰਬਸਸ਼ਨ ਕਰਕੇ ਜ਼ਿਆਦਾ ਮੋਰ ਐਨਰਜੀ ਦੇਵੇ, ਠੀਕ ਹੈ, ਮੋਰ ਐਨਰਜੀ ਪ੍ਰੋਵਾਈਡ ਕਰੇ, ਉਸ ਨੂੰ ਅਸੀਂ ਉਹਦੀ ਕੈਲੋਰੀਫਿਕ ਵੈਲਿਊ ਕਹਿੰਦੇ ਹਾਂ। ਕਿੰਨੇ ਜੂਲ ਜਾਂ ਕਿਲੋ ਜੂਲ ਐਨਰਜੀ ਪ੍ਰੋਵਾਈਡ ਕਰ ਰਿਹਾ, ਦੈਟ ਇਜ਼ ਕੈਲੋਰੀਫਿਕ ਵੈਲਿਊ। ਜਿਸ ਐਨਰਜੀ ਸੋਰਸਿਸ ਦੀ ਕੈਲੋਰੀਫਿਕ ਵੈਲਿਊ ਜ਼ਿਆਦਾ ਹੋਏਗੀ, ਉਸ ਨੂੰ ਅਸੀਂ ਕੀ ਕਹਾਂਗੇ? ਗੁੱਡ ਸੋਰਸ ਆਫ ਐਨਰਜੀ। ਸੈਕਿੰਡ ਪੁਆਇੰਟ ਇਜ਼ whose ignition temperature is less. Ignition temperature is less, ਜਿਸਦਾ ਪ੍ਰਜਲਨ ਤਾਪਮਾਨ, ਪ੍ਰਜਲਨ ਮੀਨਸ ਉਹ ਵਾਲਾ ਤਾਪਮਾਨ, ਇਗਨੀਸ਼ਨ ਟੈਂਪਰੇਚਰ ਜਿਸ 'ਤੇ ਉਹ ਇਟ ਕੈਚਸ ਫਾਇਰ, ਠੀਕ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਐਨਰਜੀ ਦਾ ਸੋਰਸ ਤੁਹਾਡਾ ਗਿੱਲਾ ਹੋਵੇ, ਜਿਸ ਤਰ੍ਹਾਂ ਲੱਕੜ ਵਗੈਰਾ, ਤਾਂ ਉਹਨੂੰ ਜਲਾਉਣ 'ਚ ਹੀ ਜ਼ਿਆਦਾ ਟਾਈਮ ਲੱਗ ਜੇ ਜਾਂ ਜ਼ਿਆਦਾ ਐਨਰਜੀ ਵੇਸਟੇਜ ਹੋ ਜੇ। ਤਾਂ ਇਗਨੀਸ਼ਨ ਟੈਂਪਰੇਚਰ ਕੀ ਹੋਏਗਾ? ਉਹ ਵਾਲਾ ਟੈਂਪਰੇਚਰ ਜਿਸ 'ਤੇ ਕੋਈ ਵੀ ਐਨਰਜੀ ਦਾ ਸੋਰਸ ਜਲਣਾ ਸ਼ੁਰੂ ਕਰਦਾ, ਕੰਬਸਸ਼ਨ ਹੋਣਾ ਸ਼ੁਰੂ ਕਰਦਾ, ਦੈਟ ਇਜ਼ ਦੀ ਇਗਨੀਸ਼ਨ ਟੈਂਪਰੇਚਰ। ਤਾਂ ਇਹਦਾ ਮਤਲਬ ਇਗਨੀਸ਼ਨ ਟੈਂਪਰੇਚਰ ਘੱਟ ਹੋਣਾ ਚਾਹੀਦਾ, ਉਹਨੂੰ ਜਰਾ ਕਿ ਅਸੀਂ, ਠੀਕ ਹੈ, ਇਗਨਾਈਟ ਕਰਨ ਦੀ ਕੋਸ਼ਿਸ਼ ਕਰਾਂਗੇ, ਗਰਮ ਕਰਨ ਦੀ, ਤਾਂ ਉਹਨੂੰ ਇਮੀਡੀਏਟਲੀ ਕਿਆ ਹੈ, ਉਹ ਕੈਚਸ ਫਾਇਰ, ਔਰ ਉਹ ਉਸ ਤੋਂ ਕੈਲੋਰੀਫਿਕ ਵੈਲਿਊ ਜਿਹਦੀ ਜ਼ਿਆਦਾ ਹੋਵੇ। ਦੀਜ਼ ਆਰ ਦੀ 2 ਕੰਡੀਸ਼ਨਸ ਫॉर ਦੀ ਗੁੱਡ ਸੋਰਸ ਆਫ ਐਨਰਜੀ। ਮੀਨਸ ਇਗਨੀਸ਼ਨ ਟੈਂਪਰੇਚਰ ਸ਼ੁੱਡ ਬੀ ਲੈਸ, ਅਤੇ ਕੈਲੋਰੀਫਿਕ ਵੈਲਿਊ ਮਸਟ ਬੀ ਮੋਰ, ਠੀਕ ਹੈ, ਜ਼ਿਆਦਾ ਹੋਣੀ ਚਾਹੀਦੀ ਹੈ। ਈਜ਼ਲੀ ਅਵੇਲੇਬਲ ਹੋਣਾ ਚਾਹੀਦਾ, ਟਰਾਂਸਪੋਰਟੇਸ਼ਨ ਕਰਨੀ ਉਹਦੀ ਈਜ਼ੀ ਹੋਵੇ, ਕੈਰੀ ਕਰਨਾ ਈਜ਼ੀ ਹੋਵੇ। ਤਾਂ ਇਹ ਕੀ ਹੈ? ਐਨਰਜੀ ਸੋਰਸਿਸ ਦੇ ਗੁੱਡ ਫਿਊਲ ਦੇ ਕਰੈਕਟਰਿਸਟਿਕਸ ਹੈਗੇ ਹੈ। ਇਫ ਯੂ ਕੁਡ ਯੂਜ਼ ਐਨੀ ਸੋਰਸ ਆਫ ਐਨਰਜੀ ਫॉर ਹੀਟਿੰਗ ਯੂਅਰ ਫੂਡ, ਵਿਚ ਵਨ? ਆਈ ਵਿਲ ਲਾਈਕ ਟੂ ਯੂਜ਼ ਦੀ LPG ਗੈਸ ਬਿਕੋਜ਼ ਇਟ ਇਜ਼ ਪੋਲੂਸ਼ਨ ਫਰੀ, ਠੀਕ ਹੈ। ਤੁਸੀਂ ਕਿਹੜਾ ਪੋਲੂਸ਼ਨ ਫਰੀ ਹੋਏਗੀ, ਈਜ਼ਲੀ ਇਗਨੀਸ਼ਨ ਟੈਂਪਰੇਚਰ ਇਹਦਾ ਕੀ ਹੈ? ਲੈਸ ਹੈ, ਕੈਲੋਰੀਫਿਕ ਵੈਲਿਊ ਮੋਰ ਹੈਗੀ ਹੈ, ਕੈਲੋਰੀਫਿਕ ਵੈਲਿਊ ਜ਼ਿਆਦਾ ਹੈ, more ਹੈ, that's why I will like to use the LPG gas. LPG gas is also known as liquefied petroleum gas, full form ਹੈ ਇਹਦੀ। ਪਰ ਇਹ ਕਿਆ ਹੁੰਦੀ ਹੈ? ਪ੍ਰੋਪੇਨ ਅਤੇ ਬਿਊਟੇਨ ਦਾ ਮਿਕਸਚਰ ਹੁੰਦੀ ਹੈ। ਪ੍ਰੋਪੇਨ ਅਤੇ ਬਿਊਟੇਨ, 4 ਕਾਰਬਨ, ਪ੍ਰੋਪੇਨ ਅਤੇ ਬਿਊਟੇਨ ਦਾ, ਠੀਕ ਹੈ, ਕਾਰਬਨ ਕੰਪਾਊਂਡਸ ਹੈਗੇ ਆ, ਦਾ ਮਿਕਸਚਰ ਹੁੰਦੀ ਹੈ, ਠੀਕ ਹੈ। ਐਕਚੁਅਲੀ LPG ਗੈਸ ਇਹਨੂੰ ਕੰਪਰੈਸ ਕਰਕੇ ਸਿਲੰਡਰ ਦੇ ਵਿੱਚ ਭਰਿਆ ਜਾਂਦਾ, ਜਿਸ ਕਰਕੇ ਗੈਸ ਦੇ ਮੋਲੀਕਿਊਲ ਵਿਲ ਕਮ ਕਲੋਜ਼ ਟੂ ਈਚ ਅਦਰ, ਕਨਵਰਟਡ ਇਨਟੂ ਲਿਕੁਇਡ। ਜਿਹੜਾ LPG ਸਿਲੰਡਰ ਹੁੰਦਾ, ਉਹਦੇ ਵਿੱਚ ਹੁੰਦੀ ਤਾਂ ਗੈਸ ਹੀ ਹੈ, ਅੰਡਰ ਪ੍ਰੈਸ਼ਰ ਤਾਂ ਉਹ ਲਿਕੁਇਡ ਸਟੇਟ 'ਚ ਹੁੰਦੀ ਹੈ, ਤਾਂ ਕਰਕੇ ਇਹਨੂੰ ਲਿਕੁਇਫਾਈਡ ਪੈਟਰੋਲੀਅਮ ਗੈਸ ਕਹਿੰਦੇ ਹੈਗੇ ਹਾਂ, ਅਸੀਂ LPG ਗੈਸ ਕਹਿੰਦੇ ਹਾਂ। ਔਰ ਇਹਦੇ ਲੀਕੇਜ ਦਾ ਕਿਵੇਂ ਪਤਾ ਲੱਗਦਾ ਹੈਗਾ? ਇਹਦੇ ਵਿੱਚ ਇਥਾਈਲ ਮਰਕੈਪਟੇਨ ਨਾਮ ਦਾ ਕੰਪਾਊਂਡ LPG ਗੈਸ ਦੇ ਵਿੱਚ ਪ੍ਰੋਪੇਨ ਅਤੇ ਬਿਊਟੇਨ ਦੇ ਵਿੱਚ ਮਿਕਸ ਕੀਤਾ ਹੁੰਦਾ, ਜਿਸ ਕਰਕੇ ਸਾਨੂੰ ਇਹਦਾ ਲੀਕੇਜ ਦਾ ਪਤਾ ਲੱਗ ਜਾਂਦਾ। ਤਾਂ ਦੈਟਸ ਵਾਈ
ਆਈ ਵਿਲ ਲਾਈਕ ਟੂ ਯੂਜ਼। ਇਹਨਾਂ ਤਿੰਨਾਂ ਕੁਐਸਚਨਸ ਦੇ ਸੇਮ ਹੀ ਆਨਸਰ ਹੋਣਗੇ। ਇਗਨੀਸ਼ਨ ਟੈਂਪਰੇਚਰ ਲੈਸ ਹੋਣਾ ਚਾਹੀਦਾ, ਕੈਲੋਰੀਫਿਕ ਵੈਲਿਊ ਜ਼ਿਆਦਾ ਹੋਣੀ ਚਾਹੀਦੀ ਹੈ। ਮੀਨਸ ignition temperature means it should catch fire easily, ਠੀਕ ਹੈ। ਕੈਲੋਰੀਫਿਕ ਵੈਲਿਊ ਜ਼ਿਆਦਾ ਹੋਣੀ ਚਾਹੀਦੀ ਹੈ, ਈਜ਼ਲੀ ਟਰਾਂਸਪੋਰਟੇਬਲ ਹੋਣੀ ਚਾਹੀਦੀ ਹੈ, ਪੋਲੂਸ਼ਨ ਫਰੀ। And what are the fossil fuel? Conventional sources that can be used for a time, not be renewed, ਠੀਕ ਹੈ। ਜਿਸ ਤਰ੍ਹਾਂ ਫੋਸਿਲ ਫਿਊਲਸ ਹੈਗੇ ਆ, ਕੋਲ, ਪੈਟਰੋਲੀਅਮ, ਠੀਕ ਹੈ। ਯੂ ਆਲਰੇਡੀ ਨੋ ਇਨ ਲੋਅਰ ਕਲਾਸਿਸ ਕਿ ਕੋਲ ਵਗੈਰਾ, ਪੈਟਰੋਲੀਅਮ ਕਿੱਦਾਂ ਬਣਿਆ। ਜੋ ਫਰੈਸ਼ ਸੀਗੇ ਉਹਨਾਂ ਦੀ ਕਾਰਬੋਨਾਈਜੇਸ਼ਨ ਹੋ ਗਈ, ਠੀਕ ਹੈ। ਅੰਡਰ ਹਾਈ ਪ੍ਰੈਸ਼ਰ ਐਂਡ ਟੈਂਪਰੇਚਰ ਦੀ ਆਲ ਕਨਵਰਟਡ ਇਨਟੂ ਆਲ ਟਰੀਜ਼ ਫੋਸਿਲਸ ਕਨਵਰਟਡ ਇਨਟੂ ਕੋਲ ਐਂਡ ਪੈਟਰੋਲੀਅਮ ਅਤੇ ਡੀਜ਼ਲ। ਇਹਨਾਂ ਨੂੰ ਨੋਨ ਰੀਨਿਊਏਬਲ ਰਿਸੋਰਸਿਸ ਵੀ ਕਹਿੰਦੇ ਹਾਂ, ਜਾਂ ਇਹਨਾਂ ਨੂੰ ਕਨਵੈਨਸ਼ਨਲ ਵੀ ਕਹਿੰਦੇ ਹਾਂ। ਕਨਵੈਨਸ਼ਨਲ ਦਾ ਮੀਨਸ ਵੈਨ ਵੀ ਯੂਜ਼ ਦੈਮ ਕਾਂਟ ਬੀ ਗੇਨਡ ਅਗੇਨ। ਜੇ ਅਸੀਂ ਉਹਨਾਂ ਨੂੰ ਇੱਕ ਵਾਰੀ ਯੂਜ਼ ਕਰ ਲਾਂਗੇ, ਦੁਬਾਰਾ ਉਹਨਾਂ ਨੂੰ ਗੇਨ ਨਹੀਂ ਕਰ ਸਕਦੇ। ਦੈਟਸ ਵਾਈ ਦੇ ਆਰ ਨੋਨ ਐਸ ਕਨਵੈਨਸ਼ਨਲ। ਨੋਨ ਰੀਨੇਬਲ ਸੋਰਸਿਸ, ਜਿਨ੍ਹਾਂ ਨੂੰ ਇੱਕ ਵਾਰੀ ਯੂਜ਼ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਗੇਨ ਨਾ ਕਰ ਸਕੀਏ, ਜਿਵੇਂ ਕੋਲ, ਪੈਟਰੋਲੀਅਮ, ਡੀਜ਼ਲ ਵਗੈਰਾ, ਠੀਕ ਹੈ। ਤਾਂ ਇਹ ਕੀ ਹੋ ਜਾਣਗੇ, ਤੁਹਾਡੇ ਕਨਵੈਨਸ਼ਨਲ ਸੋਰਸਿਸ ਹੋ ਜਾਣਗੇ। ਇਹਨਾਂ ਨੂੰ ਬਰਨ ਕਰਨ ਤੋਂ ਬਾਅਦ ਤੁਸੀਂ ਪੋਲੂਸ਼ਨ ਵੀ ਹੋਏਗਾ, ਕਾਰਬਨ, ਨਾਈਟ੍ਰੋਜਨ, ਸਲਫਰ ਦੇ ਆਕਸਾਈਡ ਜਿਹੜੇ ਆ ਪ੍ਰੋਡਿਊਸ ਹੋਣਗੇ। ਦੈਟ ਵੇ ਇਟ ਕਾਜ਼ਜ਼ ਦੀ ਏਅਰ ਪੋਲੂਸ਼ਨ ਐਂਡ ਗ੍ਰੀਨ ਹਾਊਸ ਇਫੈਕਟ ਆਲਸੋ ਕਾਜ਼ਡ ਡਿਊ ਟੂ ਬਰਨਿੰਗ ਆਫ ਕੋਲ, ਪੈਟਰੋਲੀਅਮ and diesel. These are the fossil fuel and mainly cause the pollution. Harmful gases will be released. And how we overcome these problem pollution, like use of conventional sources, we use some alternative resources, like here one activity is shown in this. We are heating from here in the pressure cooker, taken the water and steam is produced. Due to steam, this turbine will start working, ਠੀਕ ਹੈ, start rotating like this। ਤਾਂ ਇਹਦੀ ਜਿਹੜੀ ਸ਼ਾਫਟ ਹੈ ਉਹ ਡਾਇਨਮੋ ਨਾਲ ਕਨੈਕਟ ਹੈ। ਡਾਇਨਮੋ ਜੋ ਹੈ ਰੋਟੇਟ ਕਰਨਾ ਸ਼ੁਰੂ ਕਰੇਗਾ, ਤਾਂ ਐਜ਼ ਏ ਰਿਜ਼ਲਟ ਇਲੈਕਟ੍ਰੀਸਿਟੀ ਪ੍ਰੋਡਿਊਸ ਹੁੰਦੀ ਹੈ। ਤਾਂ ਦਿਸ ਵੇ ਸਟੀਮ ਐਨਰਜੀ, ਹੀਟ ਨੂੰ ਅਸੀਂ ਕਸ਼ ਕਨਵਰਟ ਕੀਤਾ ਸਟੀਮ 'ਚ। ਸਟੀਮ ਦੇ ਕਰਕੇ ਰੋਟੇਸ਼ਨ ਹੋਈ, ਕਨੈਟਿਕ ਐਨਰਜੀ, ਦੈਟਸ ਵਾਈ ਮੋਸ਼ਨ ਹੋਇਆ, ਡਾਇਨਮੋ ਦੀ ਸ਼ਾਫਟ ਮੂਵ ਹੋਈ। ਤਾਂ ਇੱਦਾਂ ਸਾਡੀ ਜਿਹੜੀ ਹੈਗੀ ਹੈ ਹੀਟ ਐਨਰਜੀ, ਯੂ ਕੈਨ ਸੇ ਦੈਟ ਇਜ਼ ਕਨਵਰਟਡ ਇਨਟੂ ਮਕੈਨੀਕਲ ਐਨਰਜੀ, ਇਜ਼ ਕਨਵਰਟਡ ਇਨਟੂ ਇਲੈਕਟ੍ਰੀਕਲ ਐਨਰਜੀ, ਠੀਕ ਹੈ। ਦਿਸ ਇਜ਼ ਦੀ turbine, a simple model of the turbine. You can also make this model. ਥਰਮਲ ਪਾਵਰ ਪਲਾਂਟ ਦੇ ਵਿੱਚ ਕੀ ਹੁੰਦਾ, ਅਸੀਂ ਕੋਲ, ਫੋਸਿਲ ਫਿਊਲ ਨੂੰ ਬਰਨ ਕਰਦੇ ਹਾਂ, ਸਟੀਮ ਪ੍ਰੋਡਿਊਸ ਕਰਦੇ ਹਾਂ, ਜਿਹਦੇ ਨਾਲ ਟਰਬਾਈਨ, ਦਿਸ ਇਜ਼ ਦੀ ਬੇਸਿਕ ਆਫ ਦੀ ਥਰਮਲ ਪਾਵਰ ਪਲਾਂਟ। ਤਾਂ ਉਹਦੇ ਵਿੱਚ ਸਟੀਮ ਪ੍ਰੋਡਿਊਸ ਹੋਏਗੀ, ਤਾਂ ਟਰਬਾਈਨ ਰੋਟੇਟ ਹੋਏਗੀ ਤਾਂ ਇਲੈਕਟ੍ਰੀਸਿਟੀ ਪ੍ਰੋਡਿਊਸ ਹੋਏਗੀ। ਇੱਦਾਂ ਮਕੈਨੀਕਲ ਐਨਰਜੀ ਕੈਨ ਬੀ ਕਨਵਰਟਡ ਇਨਟੂ ਇਲੈਕਟ੍ਰੀਕਲ ਐਨਰਜੀ। ਜਿਹੜੀ ਕੋਲ, ਪੈਟਰੋਲੀਅਮ ਦੇ ਵਿੱਚ ਅੰਦਰ ਲੇਟੈਂਟ ਹੀਟ ਹੈਗੀ ਹੈ, ਜੋ ਵੀ ਹੈ ਸਟੋਰਡ ਐਨਰਜੀ ਆ, that is used to heat the water to produce steam. That's why the turbine will run. Hydro power plants, in the hydro power plants kinetic energy is converted into electrical energy. Modification ਹੁੰਦੀ ਹੈ। ਤਾਂ ਇਹਦੇ ਵਿੱਚ ਕਿਆ ਹੈ, ਇੱਕ ਡੈਮ ਵਗੈਰਾ, ਰੇਜ਼ਰਵਾਇਰ, ਇੱਥੇ ਵਾਟਰ ਨੂੰ ਖੜਾ ਕਰ ਦਿੱਤਾ ਜਾਂਦਾ ਜਦੋਂ ਹਾਈਟ ਤੋਂ ਫੋਲ ਕਰਾਇਆ ਜਾਂਦਾ ਹੈਗਾ। ਐਕਚੁਅਲੀ ਟਰਬਾਈਨ ਦਾ ਬੇਸਿਕ ਮਕੈਨਿਜ਼ਮ ਕਿਆ ਹੈ, ਦਿਸ ਇਜ਼ ਏ ਵੀਲ, ਇੱਕ ਵੀਲ ਹੈਗਾ। ਵੀਲ ਦੇ ਨਾਲ ਇੱਦਾਂ ਤੁਹਾਡੇ, ਠੀਕ ਹੈ, ਕੱਪ ਲਾਈਕ, ਠੀਕ ਹੈ, ਇੱਦਾਂ ਲੱਗੇ ਹੋਏ ਆ। ਤਾਂ ਜਦੋਂ ਇਹਦੇ ਵਿੱਚ ਪਾਣੀ ਫੋਲ ਕਰੇਗਾ, ਇਹ ਭਰ ਜਾਏਗਾ, ਇਹ ਨੀਚੇ ਆ ਜਾਏਗਾ। ਤਾਂ ਇੱਧਰੋਂ ਆਹ ਵਾਲਾ ਹਲਕਾ, ਠੀਕ ਹੈ, ਇੱਥੇ ਆ ਜਾਏਗਾ। ਇੱਦਾਂ ਅੱਗੇ ਜਾਂਦੇ ਜਾਣਗੇ, ਠੀਕ ਹੈ। ਜੋ ਭਰ ਗਿਆ ਬਾਕਸ ਉਹ ਨੀਚੇ ਆ ਜਾਏਗਾ,
ਔਰ ਖਾਲੀ ਵਾਲਾ ਇਹਦੀ ਜਗ੍ਹਾ 'ਤੇ ਇੱਦਾਂ ਕਰਕੇ ਇਹ ਰੋਟੇਟ ਕਰਨਾ ਸ਼ੁਰੂ ਕਰੇਗਾ। ਇਹਦੇ ਨਾਲ ਜੋ ਸ਼ਾਫਟ ਲੱਗੀ ਹੈ ਉਹ ਤੁਹਾਡੇ ਅੱਗੇ ਡਾਇਨਮੋ ਨਾਲ ਜਾਂ ਟਰਬਾਈਨ ਦੇ ਨਾਲ, ਤਾਂ ਟਰਬਾਈਨ ਚੱਲਣੀ ਸ਼ੁਰੂ ਹੋ ਜਾਏਗੀ। ਉਹ ਤੋਂ ਕੀ ਹੈ, ਇਲੈਕਟ੍ਰੀਸਿਟੀ ਪ੍ਰੋਡਿਊਸ ਹੋਏਗੀ। ਅਗੇਨ ਯੂ ਕੈਨ ਸੀ ਕਿ ਆਹ ਇੱਕ ਵੀਲ ਹੈ, ਵੀਲ ਦੇ ਨਾਲ ਇੱਦਾਂ ਕੱਪ ਜੇ ਲੱਗੇ ਹੋਏ ਹੈ, ਠੀਕ ਹੈ, ਅਟੈਚ ਵਿਦ ਇਟ ਚਾਰੇ ਪਾਸੇ, ਠੀਕ ਹੈ। ਜੋ ਭਰ ਜੇਗਾ, ਜਿਹੜਾ ਭਰ ਗਿਆ, ਫਿਲ ਹੋ ਗਿਆ ਵਾਟਰ ਨਾਲ, ਡੈਮ ਤੋਂ ਉਚਾਈ ਤੋਂ ਪਾਣੀ ਫੋਲ ਕਰ ਰਿਹਾ ਤਾਂ ਇਹ ਫਿਲ ਹੋ ਜਾਏਗਾ। ਜੋ ਫਿਲ ਹੋ ਜਾਏਗਾ ਉਹ ਨੀਚੇ ਆ ਜਾਏਗਾ, ਉਹਦੀ ਜਗ੍ਹਾ ਖਾਲੀ ਵਾਲਾ ਆ ਜਾਏਗਾ। ਤਾਂ ਇੱਦਾਂ ਰੋਟੇਸ਼ਨ ਹੋਣੀ ਸ਼ੁਰੂ ਹੋ ਜਾਏਗੀ। ਜਿਵੇਂ ਅਸੀਂ ਇੱਕ ਉਹਦੇ ਮੈਰੀਗੋ ਰਾਊਂਡ 'ਚ ਬੈਠਦੇ ਹਾਂ, ਜੋ ਭਰਿਆ ਵਾ ਹੁੰਦਾ ਉਹ ਨੀਚੇ ਆ ਜਾਏਗਾ, ਖਾਲੀ ਵਾਲਾ ਉੱਪਰ। ਤਾਂ ਇਹਦੇ ਨਾਲ ਅੱਗੇ ਕਿਆ ਹੈ, ਸ਼ਾਫਟ ਲੱਗੀ ਹੈ, ਸ਼ਾਫਟ ਦੇ ਨਾਲ ਤੁਹਾਡਾ ਜਨਰੇਟਰ ਲੱਗਿਆ, ਜਨਰੇਟਰ ਦੀ ਸ਼ਾਫਟ ਘੁੰਮਣੀ ਸ਼ੁਰੂ ਹੋ ਜਾਏਗੀ ਅਤੇ ਇਲੈਕਟ੍ਰੀਸਿਟੀ ਪ੍ਰੋਡਿਊਸ ਹੋਣੀ ਸ਼ੁਰੂ ਹੋ ਜਾਏਗੀ। ਦਿਸ ਵੇ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ, ਠੀਕ ਹੈ, ਵਰਕਸ। ਤਾਂ ਉਚਾਈ ਤੋਂ ਪਾਣੀ ਨੂੰ ਫੁੱਲ ਕਰਾਇਆ ਜਾਂਦਾ। ਪੋਟੈਂਸ਼ੀਅਲ ਐਨਰਜੀ ਜਿਹੜੀ ਹੈਗੀ ਹੈ ਕਨੈਟਿਕ ਐਨਰਜੀ 'ਚ ਕਨਵਰਟ ਹੁੰਦੀ ਹੈ। ਕਨੈਟਿਕ ਐਨਰਜੀ, ਮੋਡੀਫਿਕੇਸ਼ਨ ਆਫ ਐਨਰਜੀ ਐਂਡ ਇਲੈਕਟ੍ਰੀਸਿਟੀ ਵਿਲ ਬੀ ਪ੍ਰੋਡਿਊਸ ਫਰੋਮ ਦੀ ਟਰਬਾਈਨ ਔਰ ਦੀ electricity will be produced, and this way hydroelectric power plant work. What are the improvements in the conventional sources of energy? And biogas plot or biomass energy obtained from the livestock or from the ਗੋਬਰ ਗੈਸ, ਠੀਕ ਹੈ। ਕੀ ਹੁੰਦੀ ਹੈ ਗੋਬਰ ਗੈਸ? ਮੀਥੇਨ ਗੈਸ ਪ੍ਰੋਡਿਊਸ ਹੁੰਦੀ ਹੈ ਗੋਬਰ ਗੈਸ 'ਚ। ਮੀਥੇਨ ਗੋਬਰ ਗੈਸ 'ਚ ਕਿਹੜੀ ਗੈਸ ਪ੍ਰੋਡਿਊਸ ਹੋਏਗੀ? ਮੀਥੇਨ। ਕਿਆ ਕਰਦੇ ਆ, ਜੋ ਵੀ ਐਗਰੀਕਲਚਰਲ ਵੇਸਟ ਹੈਗੀ ਆ, ਡੰਗ ਹੈ, ਉਹਨਾਂ ਦੀ ਇੱਕ ਸਲਰੀ ਬਣਾ ਕੇ, ਘੋਲ ਬਣਾ ਕੇ ਇਸ ਡਾਈਜੈਸਟਰ ਦੇ ਵਿੱਚ ਪਾ ਦਿੱਤਾ ਜਾਂਦਾ। ਇਹਨੂੰ ਬਾਇਓਗੈਸ ਪਲਾਂਟ ਕਹਿੰਦੇ ਆ। ਆਮ ਤੌਰ 'ਤੇ ਪਿੰਡਾਂ ਦੇ ਵਿੱਚ ਬਹੁਤ ਲੱਗੇ ਹੁੰਦੇ ਆ। ਆਈ ਹੈਵ ਆਲਰੇਡੀ ਸੀਨ ਏ ਵਰਕਿੰਗ ਬਾਇਓਗੈਸ ਪਲਾਂਟ, ਠੀਕ ਹੈ। ਬੜੇ ਅੱਛੀ ਤਰ੍ਹਾਂ ਗੈਸ ਪ੍ਰੋਡਿਊਸ ਹੋ ਰਹੀ ਸੀ ਅਤੇ ਅੱਛੇ ਢੰਗ ਨਾਲ ਉਹ ਯੂਜ਼ ਕਰ ਰਹੇ ਸੀਗੇ। ਤਾਂ ਸਲਰੀ ਜੋ ਹੈ, ਸਲਰੀ ਕਿਹਾ ਹੈ, ਕਾਊ ਡੰਗ ਦਾ ਘੋਲ ਹੈ, ਵਿੱਚ ਖੇਤੀਬਾੜੀ ਦੀ ਰੈਂਕ ਹੁੰਦਾ। ਇਹਨੂੰ ਚੰਗੀ ਤਰ੍ਹਾਂ ਢੱਕ ਦਿੱਤਾ ਜਾਂਦਾ, ਬੰਦ ਹੁੰਦਾ। ਇਹਦੇ ਵਿੱਚ ਐਨਅਰੋਬਿਕ ਰੈਸਪੀਰੇਸ਼ਨ ਹੋਏਗੀ ਬਾਏ ਬੈਕਟੀਰੀਆ, ਠੀਕ ਹੈ। ਡਾਈਜੈਸ਼ਨ ਹੋਏਗੀ ਤਾਂ ਜੋ ਵੀ ਵੇਸਟ ਹੈਗੀ ਹੈ ਕਾਊ ਡੰਗ ਵਗੈਰਾ, ਦੈਟ ਇਜ਼ ਕਨਵਰਟਡ ਇਨਟੂ ਏ ਗੈਸ। ਮੀਥੇਨ ਇਹਦੀ ਡੀਕੰਪੋਜੀਸ਼ਨ ਹੋਏਗੀ ਤਾਂ ਇਹ ਜਿਹੜੀ ਮੀਥੇਨ ਗੈਸ ਹੈ ਉਹ ਸਪਲਾਈ ਕਰ ਦਿੱਤੀ ਜਾਂਦੀ ਹੈ ਪਾਈਪਸ ਰਾਹੀਂ। ਔਰ ਜੋ ਬਾਕੀ ਨੀਚੇ ਵੇਸਟ ਬਚੀ ਹੋਈ ਹੈਗੀ ਹੈ ਸੋਲਿਡ ਵੇਸਟ, ਉਹਨੂੰ ਐਜ਼ ਏ ਫਰਟੀਲਾਈਜ਼ਰ ਦੇ ਤੌਰ 'ਤੇ ਯੂਜ਼ ਕੀਤਾ ਜਾਂਦਾ। ਮੀਨਜ਼ ਇਸ ਬਾਇਓਗੈਸ ਪਲਾਂਟ ਦੇ ਫਾਇਦੇ ਹੈਗੇ, ਵੇਸਟ ਕੈਨ ਬੀ ਯੂਜ਼ਡ, ਮੀਥੇਨ ਗੈਸ ਫੋਰਮਡ ਐਂਡ ਫਰਟੀਲਾਈਜ਼ਰ ਆਰ ਪ੍ਰੋਡਿਊਸਡ। ਤਾਂ ਬਹੁਤ ਫਾਇਦੇ ਹੈਗੇ ਆ। ਯੂ ਕੈਨ ਸੀ ਇਨ ਦੀ ਵਿਲੇਜਸ ਸੋ ਮੈਨੀ ਬਾਇਓਗੈਸ ਆਰ ਪਲਾਂਟ ਆਰ ਦੇਅਰ। ਵਿੰਡ ਐਨਰਜੀ, wind it is the old tradition, ਠੀਕ ਹੈ। some country I think Belgium, so many turbines are there। ਤਾਂ ਇਹ ਵਿੰਡ ਦੀ ਵੈਲੋਸਿਟੀ ਦੇ ਨਾਲ ਇਹ ਬਲੇਡਸ ਜੋ ਹੈ ਘੁੰਮਣਗੇ। ਤਾਂ ਇਹਦੇ ਨਾਲ ਇੱਕ ਸ਼ਾਫਟ ਲੱਗੀ ਹੁੰਦੀ ਆ ਅੱਗੇ, ਸ਼ਾਫਟ ਦੇ ਨਾਲ ਤੁਸੀਂ, ਠੀਕ ਹੈ, ਟਰਬਾਈਨ ਜਾਂ ਜਨਰੇਟਰ ਵਗੈਰਾ ਲਗਾ ਸਕਦੇ ਹੋ। ਤਾਂ ਉਹਦੇ ਨਾਲ ਇਲੈਕਟ੍ਰੀਸਿਟੀ ਪ੍ਰੋਡਿਊਸ ਹੋਏਗੀ, ਠੀਕ। ਕਈ ਜਗ੍ਹਾ 'ਤੇ ਅਗਰ ਅਸੀਂ ਜਾਂਦੇ ਹੈਗੇ ਵਿੰਡ ਮਿਲ ਦੇ ਨਾਲ, ਆਈ ਹੈਵ ਸੀਨ ਕਿ ਆਟਾ ਪੀਸਿਆ, ਕਣਕ ਪੀਸੀ ਜਾ ਰਹੀ ਹੈਗੀ ਹੈ ਔਰ ਤੇਲ ਕੱਢਿਆ ਜਾ ਰਿਹਾ ਸਰੋਂ ਦੇ ਤੋਂ, ਠੀਕ ਹੈ। ਕੋਲੂ ਦਾ ਬੈਲ ਹੁੰਦਾ, ਇੱਦਾਂ ਵਿੰਡ ਮਿਲ ਦੇ ਥਰੂ ਇਲੈਕਟ੍ਰੀਸਿਟੀ ਜਨਰੇਟ ਕੀਤੀ ਜਾਂਦੀ ਹੈ। ਤਾਂ ਇਹ ਕੀ ਹੋ ਗਏ ਵਧੀਆ। ਇਸ ਦੇ ਨਾਲ ਕੋਈ ਪੋਲਿਊਸ਼ਨ ਨਹੀਂ ਹੋਏਗਾ। ਡੈਨਮਾਰਕ, ਹਾਂ, ਡੈਨਮਾਰਕ 'ਚ ਇਫ ਯੂ ਸੀ ਇਨ ਦੀ ਸਮ ਵੀਡੀਓਜ਼ ਫਰੋਮ ਡੈਨਮਾਰਕ, ਠੀਕ ਹੈ, ਤੁਸੀਂ ਇੱਦਾਂ ਦੀ ਥੋੜ੍ਹੀ ਜਿਹੀ ਵਰਕਿੰਗ ਵੀਡੀਓ ਦੇਖ ਸਕਦੇ ਹੋ। ਡੈਨਮਾਰਕ ਦੇ ਵਿੱਚ ਬਹੁਤ ਸਾਰੀਆਂ ਵਿੰਡ ਮਿਲਸ ਹੈਗੀਆਂ। ਤਾਂ ਉੱਥੇ 45,000 ਮੈਗਾਵਾਟ ਇਲੈਕਟ੍ਰੀਸਿਟੀ ਜਨਰੇਟ ਕੀਤੀ ਜਾਂਦੀ ਹੈ ਵਿੰਡ ਮਿਲਸ ਦੇ ਥਰੂ, ਠੀਕ ਆ। ਈਵਨ ਇਨ ਅਵਰ ਇੰਡੀਆ, ਕੰਨਿਆਕੁਮਾਰੀ ਇਨ ਤਾਮਿਲਨਾਡੂ 380 megawatt electricity generated through the wind energy. You can see the wind, how windmill works. It can be seen in the any video on any short films, ठीक है। what are the disadvantages of fossil fuel? fossil fuels जो है कोल, पेट्रोलियम,
ਡੀਜ਼ਲ, ਠੀਕ ਹੈ, ਪੈਟਰੋਲੀਅਮ, ਡੀਜ਼ਲ, these are the fossil fuels, they will generate sulfur, nitrogen and carbon oxides, poisonous gases produce कर रहे हैं, they will cause the air pollution, that's why these are the disadvantages. Why we are looking for the alternative sources of energy? क्यों? Because some ਕਈਆਂ ਦਾ ਕਈ એનર્ਜੀ ਸੋਰਸਿਸ ਦਾ ਇਗਨੀਸ਼ਨ ਟੈਂਪਰੇਚਰ ਕੀ ਹੋਊਗਾ, ਜ਼ਿਆਦਾ ਹੋਊਗਾ, ਠੀਕ ਹੈ। ਇਗਨੀਸ਼ਨ ਟੈਂਪਰੇਚਰ ਜ਼ਿਆਦਾ ਹੁੰਦਾ ਹੈ, ਕੈਲੋਰੀਫਿਕ ਮੁੱਲ ਵੈਲਿਊ ਘੱਟ ਹੈ, ਵੈਲਿਊ ਕਿਆ ਹੈ, ਲੈਸ ਹੋਏਗੀ, ਠੀਕ ਹੋ। ਔਰ ਪੋਲੂਸ਼ਨ ਕੋਜ਼ ਕਰਨਗੇ, ਪੋਲੂਸ਼ਨ ਕੋਜ਼ ਕਰਦੇ ਹੈ, that's why we are finding the alternate and cheap sources of the energy. How has traditional use of wind and water energy modify for our convenience? Wind और water energy ਤੋਂ ਇਲੈਕਟ੍ਰੀਸਿਟੀ ਪ੍ਰੋਡਿਊਸ ਕੀਤੀ ਜਾਂਦੀ ਹੈ, ਠੀਕ ਹੈ। these are the pollution free, no cost of, ਜਸਟ ਇਹਨੂੰ ਵਿੰਡ ਮਿਲ ਨੂੰ ਲਗਾਉਣ ਦਾ ਹੀ ਖਰਚਾ ਹੈਗਾ। ਤਾਂ ਇੱਦਾਂ ਅਸੀਂ ਜੋ ਹੈ ਵਿੰਡ ਐਨਰਜੀ ਐਂਡ ਸੋਲਰ ਐਨਰਜੀ ਯੂਜ਼ ਕਰ ਸਕਦੇ ਹਾਂ ਅਲਟਰਨੇਟਿਵ ਸੋਰਸਿਸ ਦੇ ਤੌਰ 'ਤੇ, ਤਾਂ ਕਿ ਈਜ਼ੀ ਮੈਥਡ ਹੈਗਾ, ਪੋਲੂਸ਼ਨ ਫਰੀ ਹੈ, ਤਾਂ ਕਰਕੇ ਵਿੰਡ ਐਂਡ ਵਾਟਰ ਐਨਰਜੀ ਆਰ ਯੂਜ਼ਡ ਐਜ਼ ਏ ਟਰਡੀਸ਼ਨਲ ਸੋਰਸਿਸ। ਅਨਦਰ ਟੋਪਿਕ ਇਜ਼ ਅਲਟਰਨੇਟਿਵ ਐਂਡ ਨੋਨ ਕਨਵੈਨਸ਼ਨਲ ਸੋਰਸਿਸ। ਨੋਨ ਕਨਵੈਨਸ਼ਨਲ ਰਿਸੋਰਸਿਸ ਜਿਨ੍ਹਾਂ ਨੂੰ ਰੀਨਿਊ ਕੀਤਾ ਜਾ ਸਕੇ, ਠੀਕ ਹੈ, ਪੋਲੂਸ਼ਨ ਨਾ ਕੋਜ਼ ਕਰਨ, ਉਹਨਾਂ ਨੂੰ ਨੋਨ ਕਨਵੈਨਸ਼ਨਲ ਰੀਨਿਊਏਬਲ ਰਿਸੋਰਸਿਸ ਕਹਿੰਦੇ ਆ। ਜਿਵੇਂ ਵਿੰਡ ਐਨਰਜੀ ਹੋ ਗਈ, ਜਿੰਨੀ ਮਰਜ਼ੀ ਯੂਜ਼ ਕਰੋ, ਠੀਕ ਹੈ, ਡਜ਼ ਨੋਟ ਮੈਟਰ। ਵਾਟਰ ਤੋਂ ਹਾਈਡਰੋ ਇਲੈਕਟ੍ਰੀਸਿਟੀ ਬਣਾ ਸਕਦੇ ਹੋ, ਇਹ ਵੀ, ਇਹਦੇ ਨਾਲ ਵੀ ਪੋਲੂਸ਼ਨ ਨਹੀਂ ਹੁੰਦਾ। ਔਰ ਦਿਸ ਇਜ਼ ਆਲਸੋ ਦੀ ਨੋਨ ਕਨਵੈਨਸ਼ਨਲ ਐਂਡ ਰੀਨਿਊਏਬਲ ਸੋਰਸਿਸ। ਐਂਡ ਵਟ ਇਜ਼ ਦੀ ਸੋਲਰ ਐਨਰਜੀ, ਠੀਕ ਹੈ। ਸੋਲਰ ਐਨਰਜੀ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਲਾਈਕ ਦਿਸ ਸੋਲਰ ਕੁੱਕਰ। ਇਹ ਸੋਲਰ ਕੁੱਕਰ ਹੈ, ਅੰਦਰੋਂ ਬਾਹਰੋਂ ਸਾਰਾ ਬਲੈਕ ਕੀਤਾ ਹੋਇਆ ਹੈਗਾ, ਤਾਂ ਕਿ ਬਲੈਕ ਕਲਰ ਜ਼ਿਆਦਾ ਹੀਟ ਨੂੰ ਅਬਜ਼ੋਰਬ ਕਰੇ। ਇੱਥੇ ਮੀਰਰ ਲਗਾਇਆ, ਰਿਫਲੈਕਟਿੰਗ ਗਲਾਸ। ਕਿਹੜਾ ਗਲਾਸ ਯੂਜ਼ ਕਰੋਗੇ? ਕਨਕੇਵ ਮੀਰਰ, ਠੀਕ ਹੈ। ਇਹ ਕੀ ਕਰੇਗਾ, ਸਾਰੀ ਲਾਈਟ ਨੂੰ ਕਿਆ ਕਰੇਗਾ, ਫੋਕਸ ਕਰ ਦੇਗਾ, ਫੋਕਸ F 'ਤੇ, ਠੀਕ ਹੈ, ਫੋਕਸ ਕਰੇਗਾ। ਔਰ ਇੱਥੇ ਕਿਹੜੇ ਲੈਂਸ ਲੱਗੇ ਹੋਏ ਆ ਤੁਹਾਡੇ? ਕਨਵੈਕਸ ਲੈਂਸ। ਇੱਥੇ ਮੀਰਰ ਕਿਹੜਾ ਲੱਗਿਆ? ਕਨਕੇਵ, ਕਨਕੇਵ ਮੀਰਰ, ਕਨਕੇਵ ਮੀਰਰ, ਜਿਹੜਾ ਕਿ ਲਾਈਟ ਨੂੰ ਕਿਆ ਹੈ, ਰਿਫਲੈਕਟ ਕਰੇਗਾ। ਔਰ ਲੈਂਸ ਇੱਥੇ ਜੋ ਹੈ ਸ਼ੀਟ, ਇਹਦੇ ਉੱਤੇ ਕਿਆ ਲੱਗੇ ਹੋਏ ਆ, ਕਾਫੀ ਸਾਰੇ ਕਨਵੈਕਸ ਲੈਂਸ ਲੱਗੇ ਹੋਏ ਆ। ਔਰ ਉਹ ਲਾਈਟ ਨੂੰ ਕਿਆ ਕਰਨਗੇ, ਫੋਕਸ ਕਰ ਦੇਣਗੇ ਐਟ ਦੀ ਫੋਕਸ, ਤਾਂ ਜੋ ਫੂਡ ਹੈ ਉਹ ਕੁੱਕ ਹੋ ਜਾਏਗਾ, ਠੀਕ ਹੈ। ਦਿਸ ਇਜ਼ ਦੀ ਸੋਲਰ ਕੁੱਕਰ। ਇਸ 'ਚ ਕੋਈ ਵੀ ਕੋਸਟ ਨਹੀਂ ਲੱਗ ਰਿਹਾ ਹੈਗਾ, ਫ੍ਰੀ ਹੈ, ਪਰ ਇਟ ਡਿਪੈਂਡਸ ਅਪੋਨ ਦੀ ਸੋਲਰ ਲਾਈਟ ਵਟ ਏਵਰ ਵੀ ਅਵੇਲੇਬਲ, ਠੀਕ ਹੈ। ਗ੍ਰੀਨ ਹਾਊਸ ਇਫੈਕਟ 'ਤੇ ਵੀ ਇਹ ਕੰਮ ਕਰਦਾ, ਇਟ ਵਿਲ ਅਬਜ਼ੋਰਬ ਦੀ ਸੋਲਰ ਰੇਡੀਏਸ਼ਨ, ਦੈਟਸ ਵਾਈ due to convergence of the light at the focus it will works. Or street light, you can see the solar panel in this some small, ਠੀਕ ਹੈ, ਛੋਟੇ ਛੋਟੇ ਕਨਵੈਕਸ ਲੈਂਸ ਅਰੇਂਜ ਕੀਤੇ ਹੁੰਦੇ ਆ। ਇਹਨਾਂ ਦੇ ਨੀਚੇ, ਜਿਵੇਂ ਆ ਕਨਵੈਕਸ ਲੈਂਸ ਹੈ, ਇਹਦੇ ਨੀਚੇ ਸਿਲੀਕੋਨ ਦੀ ਛੋਟੀ ਜਿਹੀ ਚਿੱਪ ਲਗਾਈ ਹੋਏਗੀ, ਜਿੱਥੇ ਕਿਆ ਹੈ, ਸਨਲਾਈਟ ਤੁਹਾਡੀ ਸਾਰੀ ਫੋਕਸ ਹੋ ਜਾਏਗੀ, ਇਹ ਹੀਟ ਅਪ ਹੋਏਗੀ, ਤਾਂ ਇਹਦੇ ਵਿੱਚ ਜੋ ਵੀ ਇਲੈਕਟ੍ਰੋਨਸ ਫਲੋ ਕਰਨੇ ਸ਼ੁਰੂ ਕਰ ਦੇਣਗੇ ਸਿਲੀਕੋਨ ਚਿੱਪ ਦੇ ਵਿੱਚ। ਉੱਥੋਂ ਇਹ ਵਾਇਰ ਦੇ ਰਾਹੀਂ ਕਲੈਕਟ ਕਰਕੇ ਇਲੈਕਟ੍ਰੀਸਿਟੀ ਤੁਹਾਡੀ ਜਨਰੇਟ ਕੀਤੀ ਜਾਂਦੀ ਹੈ। ਇੱਦਾਂ ਸੋਲਰ ਸੈੱਲ ਜਾਂ ਪੈਨਲ ਨੂੰ ਸਟਰੀਟ ਲਾਈਟ 'ਚ ਯੂਜ਼ ਕੀਤਾ ਜਾਂਦਾ। ਯੂ ਕੈਨ ਸੀ ਇਨ ਯੂਅਰ ਸਰਾਊਂਡਿੰਗਸ। ਟਾਈਡਲ ਵੇਵ ਐਨਰਜੀ ਡਿਊ ਟੂ ਵੇਵਸ ਹਾਈ ਡਿਊ ਟੂ ਮੂਨ, ਠੀਕ ਹੈ, ਗ੍ਰੈਵੀਟੇਸ਼ਨਲ ਪੁੱਲ ਦੇ ਕਰਕੇ ਜੋ ਜਵਾਰ ਭੱਟਾ ਜਾਂ ਟਾਈਡਲ ਵੇਵਸ ਰਾਈਜ਼ ਹੁੰਦੀਆਂ, ਉਹਨਾਂ ਦੇ ਕਰਕੇ ਵੀ ਅਸੀਂ ਇੱਦਾਂ ਦੀਆਂ ਵੀਲਸ ਵਗੈਰਾ, ਠੀਕ ਹੈ, ਉਹਨਾਂ 'ਤੇ ਜਦੋਂ ਇਹ ਵੀਲਸ ਹੈਗੇ ਆ, ਇਹਨਾਂ ਦੇ ਉੱਤੇ ਟਾਈਡਸ ਪੈਣਗੀਆਂ ਤਾਂ ਇਹ ਘੁੰਮਣ ਲੱਗ ਜਾਣਗੇ, ਠੀਕ ਹੈ, ਡਿਊ ਟੂ ਵੇਵਸ ਇਨ ਦੀ ਓਸ਼ਨ। ਤਾਂ ਇਹ ਇੱਦਾਂ ਅਸੀਂ ਇਲੈਕਟ੍ਰੀਸਿਟੀ ਪ੍ਰੋਡਿਊਸ ਕਰ ਸਕਦੇ ਹਾਂ ਡਿਊ ਟੂ ਮੋਸ਼ਨ ਆਫ ਦੀ ਵੀਲ, ਠੀਕ ਹੈ। ਓਸ਼ਨ ਥਰਮਲ ਐਨਰਜੀ, ਜੋ ਓਸ਼ਨ ਹੈ, ਸੀ ਹੈ, ਉਹ ਉੱਪਰੋਂ ਕਿਆ ਹੁੰਦਾ, ਥੋੜ੍ਹਾ ਜਿਹਾ ਠੰਡਾ ਹੁੰਦਾ, ਨੀਚਲੀਆਂ ਲੇਅਰਸ ਕਿਆ ਹੈ, ਗਰਮ ਹੋਣਗੀਆਂ, ਵਾਰਮ ਲੇਅਰਸ ਹੋਣਗੀਆਂ। ਤਾਂ ਅੰਦਰ ਜੋ ਹੈ ਅੰਦਰਲੀ ਮਤਲਬ ਐਨਰਜੀ ਹੈਗੀ ਹੈ, ਤਾਂ ਉਹਨੂੰ ਓ ਟੀ ਈ ਕਹਿੰਦੇ ਆ, ਓ ਟੀ ਈ,
ਓਸ਼ਨ ਥਰਮਲ ਐਨਰਜੀ ਕਹਿੰਦੇ ਆ। ਸਮੁੰਦਰ ਦੇ ਅੰਦਰ ਦੀ ਮਤਲਬ ਉੱਪਰਲੀਆਂ ਲੇਅਰ ਐਜ਼ ਕੰਪੇਅਰ ਠੰਡੀਆਂ ਹੁੰਦੀਆਂ ਜਿਵੇਂ ਜਿਵੇਂ ਅੰਦਰ ਜਾਈਏ, ਕਿਉਂਕਿ ਵਾਟਰ ਹੈ ਉਹਨੇ ਐਨਰਜੀ ਅਬਜ਼ੋਰਬ ਕਰਨੀ ਹੈ ਔਰ ਰੇਡੀਏਸ਼ਨ ਰਿਫਲੈਕਟ ਕਰਨੀ ਹੈ, ਠੀਕ ਹੈ, ਆਫਟਰ ਸਮ ਟਾਈਮ ਅਬਜ਼ੋਰਬ। ਪਰ ਫਿਰ ਵੀ ਥੋੜ੍ਹੀ ਅਬਜ਼ੋਰਪਸ਼ਨ ਰਹਿ ਜਾਂਦੀ ਹੈਗੀ ਹੈ, ਤਾਂ ਜਿਹਦੇ ਨਾਲ ਡੀਪ ਲੇਅਰਸ ਜਿਹੜੀਆਂ ਹੈਗੀਆਂ ਜ਼ਿਆਦਾ ਗਰਮ ਹੁੰਦੀਆਂ ਐਜ਼ ਕੰਪੇਅਰ ਟੂ ਅੱਪਰ ਲੇਅਰ। ਦਿਸ ਐਨਰਜੀ ਕੈਨ ਆਲਸੋ ਬੀ ਯੂਜ਼ਡ ਫॉर पर्पस, ठीक है, एज ए एनर्जी सोर्सेज। जियोथर्मल एनर्जी, जियोथर्मल एनर्जी मीनस अर्थ है। अर्थ ऑलरेडी यू नो कि अंदर मूलटन लावा हैगा, आयरन वगैरह ਤਾਂ ਅੰਦਰੋਂ ਹੌਟ ਹੈਗੀ ਹੈ, ਤਾਂ ਇਹਦੇ ਅੰਦਰਲੀ ਐਨਰਜੀ ਨੂੰ ਅਸੀਂ ਕਿਆ ਹੈ ਯੂਜ਼ ਕਰ ਸਕਦੇ ਹਾਂ। ਯੂ ਕੈਨ ਸੀ ਦਿਸ ਹੌਟ ਸਪਰਿੰਗਸ, ਠੀਕ ਹੈ। ਤਾਂ ਉਹਨਾਂ ਤੋਂ ਧਰਤੀ ਦੇ ਹੇਠਲੀ ਅਸੀਂ ਐਨਰਜੀ ਨੂੰ ਯੂਜ਼ ਕਰਦੇ ਹਾਂ ਫॉर ਦੀ ਵੇਰੀਅਸ ਪਰਪਜ਼, ਫॉर ਕੁਕਿੰਗ ਫੂਡ, ਫॉर ਮੇਨਟੇਨਿੰਗ ਦੀ ਟੈਂਪਰੇਚਰ ਐਕਸਟਰਾ। ਤਾਂ ਨਿਊਜ਼ੀਲੈਂਡ ਅਮਰੀਕਾ ਦੇ ਵਿੱਚ ਇਹਨੂੰ ਜੀਓਥਰਮਲ ਐਨਰਜੀ ਨੂੰ ਯੂਜ਼ ਕੀਤਾ ਜਾਂਦਾ ਹੈਗਾ। ਨਾਓ ਦੀ ਨਿਊਕਲੀਅਰ ਐਨਰਜੀ, sun is continuously giving us energy, it is the non conventional sources, ਠੀਕ ਹੈ, ਨਾ ਮੁੱਕਣਯੋਗ ਸੋਮਾ ਹੈਗਾ ਊਰਜਾ ਦਾ। ਤਾਂ ਸਨ ਤੋਂ ਕਿਆ ਹੈ, ਸਨ ਦੇ ਵਿੱਚ ਕਿਆ ਹੁੰਦਾ ਹੈ, ਹਾਈਡਰੋਜਨ ਗੈਸ ਹੈਗੀ ਹੈ। ਹਾਈਡਰੋਜਨ ਗੈਸ ਕੰਬਾਈਨ ਕਰਕੇ ਹੀਲੀਅਮ ਬਣਾ ਰਹੀ ਹੈ ਔਰ ਐਨਰਜੀ ਕਿਆ ਹੈ, ਲਿਬਰੇਟ ਹੋ ਰਹੀ ਹੈਗੀ ਹੈ, ਠੀਕ ਹੈ। ਟੂ ਸਮਾਲ ਐਟਮਸ ਕੰਬਾਈਨ ਟੂ ਫॉर्म ਏ ਲਾਰਜ ਮੋਲੀਕਿਊਲ, ਠੀਕ ਹੈ। ਦੋ ਛੋਟੇ ਐਟਮ ਮਿਲ ਕੇ ਦੂਸਰਾ ਵੱਡਾ ਮੋਲੀਕਿਊਲ ਬਣਾ ਰਹੇ, ਐਟਮ ਬਣਾ ਰਹੇ ਆ। ਤਾਂ ਇਹ ਹੀਲੀਅਮ ਪ੍ਰੋਡਿਊਸ ਹੋ ਰਿਹਾ ਔਰ ਐਨਰਜੀ, ਇਸ ਰਿਐਕਸ਼ਨ ਨੂੰ ਅਸੀਂ ਕੀ ਕਹਿੰਦੇ ਹਾਂ, ਨਿਊਕਲੀਅਰ ਫਿਊਜ਼ਨ ਕਹਿੰਦੇ ਹਾਂ। ਫਿਊਜ਼ਨ ਐਜ਼ ਏ ਰਿਜ਼ਲਟ ਸੋ ਮਚ ਅਮਾਊਂਟ ਆਫ ਐਨਰਜੀ ਇਜ਼ ਓਬਟੇਨਡ, ਅਤੇ ਉਹ ਸਾਨੂੰ ਕੀ ਹੈ, ਐਜ਼ ਏ ਲਾਈਟ ਔਰ ਹੀਟ ਦੇ ਤੌਰ 'ਤੇ ਸਾਨੂੰ ਸਨ ਤੋਂ ਮਿਲ ਰਹੀ ਹੈਗੀ ਹੈ। ਔਰ ਨਿਊਕਲੀਅਰ ਫਿਸ਼ਨ 'ਚ ਕੀ ਹੁੰਦਾ, ਯੂਰੇਨੀਅਮ ਦੇ ਉੱਤੇ ਨਿਊਟਰੋਨ ਫੋਲ ਕਰਾਏ ਜਾਂਦੇ ਆ। ਤਾਂ ਯੂਰੇਨੀਅਮ ਵਿਲ ਬ੍ਰੇਕ ਡਾਊਨ ਇਨਟੂ ਬੇਰੀਅਮ, ਕ੍ਰਿਪਟੋਨ, 3 ਨਿਊਟਰੋਨਸ ਐਂਡ ਮੋਰ ਅਮਾਊਂਟ ਆਫ ਐਨਰਜੀ, ਐਂਡ these neutron again attack upon the more uranium to start the chain reaction ਸ਼ੁਰੂ ਹੋ ਜਾਂਦੀ। ਇੱਕ ਯੂਰੇਨੀਅਮ ਹੈਗਾ, ਉਹ ਤੋਂ 3 ਨਿਊਟਰੋਨਸ ਪ੍ਰੋਡਿਊਸ ਹੋਏ, ਠੀਕ ਹੈ। ਉਹਨਾਂ ਨੇ ਹੋਰ ਯੂਰੇਨੀਅਮ ਦੇ ਐਟਮਸ 'ਤੇ ਅਟੈਕ ਕੀਤਾ, ਉਹ ਤੋਂ 3 ਨਿਊਟਰੋਨ ਪ੍ਰੋਡਿਊਸ ਹੋਏ। ਅੱਗੇ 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 ਇਸ ਤਰ੍ਹਾਂ ਚੇਨ ਰਿਐਕਸ਼ਨ ਸ਼ੁਰੂ ਹੋ ਜਾਂਦੀ ਹੈ। ਜਸਟ ਵੀ ਹੈਵ ਟੂ ਸਟਾਰਟ ਇਟ ਇਜ਼ ਯੂਜ਼ਡ ਇਨ ਦੀ ਅਟੋਮਿਕ ਬੰਬ। ਹੀਰੋਸ਼ੀਮਾ ਨਾਗਾਸਾਕੀ 'ਤੇ ਜੋ ਬੰਬ ਸਿੱਟੇ ਗਏ ਸੀ ਅਟੋਮਿਕ ਬੰਬ, ਉਹਨਾਂ ਦੇ ਵਿੱਚ ਯੂਰੇਨੀਅਮ ਦੇ ਕਰਕੇ ਰੇਡੀਓ ਐਕਟਿਵ ਰੇਡੀਏਸ਼ਨਸ ਪ੍ਰੋਡਿਊਸ ਹੋਈਆਂ ਔਰ ਬਹੁਤ ਸਾਰੀ ਹੀਟ ਐਂਡ ਐਨਰਜੀ ਪ੍ਰੋਡਿਊਸ ਹੁੰਦੀ ਹੈ ਇਨ ਦੀ ਨਿਊਕਲੀਅਰ ਚੇਨ ਰਿਐਕਸ਼ਨ। ਬਟ ਵੈਨ ਵੀ ਕੰਟਰੋਲ ਦਿਸ ਅੰਡਰ ਦੀ ਕੰਟਰੋਲਡ ਨਿਊਕਲੀਅਰ ਫਿਸ਼ਨ, ਠੀਕ ਹੈ। ਨਿਊਕਲੀਅਰ ਫਿਸ਼ਨ ਰਿਐਕਸ਼ਨ ਨੂੰ ਅਗਰ ਅਸੀਂ ਕੰਟਰੋਲ ਕਰ ਲਈਏ ਇਨ ਦੀ ਨਿਊਕਲੀਅਰ ਰਿਐਕਟਰ ਦੇ ਵਿੱਚ, ਇਹਨੂੰ ਨਿਊਕਲੀਅਰ ਰਿਐਕਟਰ ਦੇ ਵਿੱਚ ਨਿਊਟਰੋਨਸ ਦੀ ਸਪੀਡ ਨੂੰ ਕੰਟਰੋਲ ਕੀਤਾ ਜਾਂਦਾ। ਨਿਊਟਰੋਨ ਅਬਜ਼ੋਰਬ ਕਰ ਲਿੱਤੇ ਜਾਂਦੇ ਹੈ ਬੋਰਨ ਰੋਡਸ ਦੇ ਦੁਆਰਾ। ਹੈਵੀ ਵਾਟਰ ਉਹਨਾਂ ਦੀ ਸਪੀਡ ਨੂੰ ਸਲੋ ਕਰ ਦੇਗਾ, ਠੀਕ ਹੈ। ਤਾਂ ਇਹਦੇ ਨਾਲ ਨਿਊਕਲੀਅਰ ਫਿਸ਼ਨ ਰਿਐਕਸ਼ਨ ਯੂਰੇਨੀਅਮ ਦੀ ਜੋ ਵਿਖੰਡਨ ਕਿਰਿਆ ਹੋ ਰਹੀ ਹੈਗੀ ਹੈ, ਫਿਸ਼ਨ ਹੋ ਰਿਹਾ ਹੈ ਡਿਊ ਟੂ ਨਿਊਟਰੋਨਸ, ਠੀਕ ਹੈ, ਲੋਟ ਆਫ ਐਨਰਜੀ। ਤਾਂ ਇਹਨੂੰ ਜਦੋਂ ਕੰਟਰੋਲ ਕਰ ਲਿੱਤਾ ਜਾਂਦਾ ਤਾਂ ਨਿਊਕਲੀਅਰ ਰਿਐਕਟਰ ਦੇ ਵਿੱਚ ਯੂਜ਼ ਕੀਤਾ ਜਾਂਦਾ। ਉੱਥੋਂ ਪਾਣੀ ਨੂੰ ਗਰਮ ਸਟੀਮ 'ਚ ਪ੍ਰੋਡਿਊਸ ਕੀਤਾ ਜਾਂਦਾ, ਸਟੀਮ ਤੋਂ ਟਰਬਾਈਨ ਚਲਾਈ ਜਾਂਦੀ ਹੈ। ਦਿਸ ਵੇ ਨਿਊਕਲੀਅਰ ਰਿਐਕਟਰ ਹੈਲਪਸ ਟੂ ਫੋਰਮ ਦੀ ਇਲੈਕਟ੍ਰੀਕਲ ਐਨਰਜੀ। ਨਿਊਕਲੀਅਰ ਐਨਰਜੀ ਨੂੰ ਇਲੈਕਟ੍ਰੀਕਲ ਕੰਟਰੋਲ ਨਿਊਕਲੀਅਰ ਰਿਐਕਸ਼ਨ ਇਨ ਨਿਊਕਲੀਅਰ ਰਿਐਕਟਰ ਇਜ਼ ਯੂਜ਼ਡ ਐਜ਼ ਟੂ ਜਨਰੇਟ ਦੀ ਇਲੈਕਟ੍ਰੀਸਿਟੀ। ਔਰ ਅਨਕੰਟਰੋਲ ਨੂੰ ਅਟੋਮਿਕ ਬੰਬ 'ਚ ਯੂਜ਼ ਕਰਦੇ ਆ। ਫਿਊਜ਼ਨ ਆਫ ਹਾਈਡਰੋਜਨ, ਨਿਊਕਲੀਅਰ ਫਿਊਜ਼ਨ ਕਿੱਥੇ ਹੁੰਦੀ ਹੈ, ਸਨ ਦੇ ਕੋਰ ਦੇ ਵਿੱਚ, ਠੀਕ ਹੈ। ਔਰ ਦਿਸ ਇਜ਼ ਦੀ ਆਈਨਸਟਾਈਨ ਇਕੁਏਸ਼ਨ, ਐਨਰਜੀ ਕੈਨ ਬੀ ਕਨਵਰਟਿਡ ਇਨਟੂ ਮਾਸ ਐਂਡ ਮਾਸ ਕੈਨ ਬੀ ਕਨਵਰਟਿਡ ਇਨਟੂ ਐਨਰਜੀ। ਯੂ ਕੈਨ ਆਲਸੋ ਸੀ 1 ਇਲੈਕਟ੍ਰੋਨ ਵੋਲਟ ਇਜ਼ ਇਕੁਅਲ ਟੂ ਦਿਸ ਮਚ, ਠੀਕ ਹੈ, that is equal to 931 megawatt. This you have to remember, ठीक है, in the physics।
ਸਾਡੇ ਜੋ ਨਿਊਕਲੀਅਰ ਰਿਐਕਟਰ ਹੈਗੇ ਆ ਤਾਰਾਪੁਰ ਮਹਾਰਾਸ਼ਟਰ ਦੇ ਵਿੱਚ, ਰਾਣਾ ਪ੍ਰਤਾਪ ਸਾਗਰ ਰਾਜਸਥਾਨ 'ਚ, ਕਲਪੱਕਮ ਤਮਿਲਨਾਡੂ, ਨਰੋਰਾ ਜੋ ਹੈਗੇ ਆ ਨਿਊਕਲੀਅਰ ਪਾਵਰ ਪਲਾਂਟ ਜਿੱਥੇ ਨਿਊਕਲੀਅਰ ਫਿਸ਼ਨ ਰਿਐਕਸ਼ਨ ਹੁੰਦੀ ਹੈ। ਯੂਰੇਨੀਅਮ ਤੋਂ ਕਿਆ ਬਣੇਗਾ, ਯੂਰੇਨੀਅਮ ਦੀ ਫਿਸ਼ਨ ਕਰਕੇ। ਤਾਂ ਇਹ ਕਿੱਥੇ ਕਿੱਥੇ ਹੈਗੇ ਆ ਸਾਡੇ, ਤਾਰਾਪੁਰ ਰਾਣਾ ਪ੍ਰਤਾਪ ਰਾਜਸਥਾਨ, ਕਲਪੱਕਮ ਤਮਿਲਨਾਡੂ, ਨਰੋਰਾ ਇਨ ਯੂਪੀ, ਕਾਕਰਾਪਾਰ ਗੁਜਰਾਤ, ਕਾਇਗਾ ਕਿਆਗਾ ਕਰਨਾਟਕਾ। ਠੀਕ ਹੈ, ਇਹਨਾਂ 'ਚ ਯੂਰੇਨੀਅਮ ਨੂੰ ਯੂਜ਼ ਕੀਤਾ ਜਾਂਦਾ ਹੈ। ਅਤੇ ਨਿਊਕਲੀਅਰ ਰਿਐਕਟਰਸ ਹੈਗੇ ਆ, ਪਰ ਨਿਊਕਲੀਅਰ ਰਿਐਕਟਰਸ ਨੂੰ ਯੂਜ਼ ਕਰਨਾ ਤੋਂ ਇਲੈਕਟ੍ਰੀਸਿਟੀ ਜਨਰੇਟ ਕਰਨਾ ਇਟ ਇਜ਼ ਹਾਈਲੀ ਹਜ਼ਾਰਡਸ। ਬਹੁਤ ਜ਼ਿਆਦਾ ਇਨਵਾਇਰਮੈਂਟਲ ਕੰਟਾਮੀਨੇਸ਼ਨ ਹੁੰਦੀ ਹੈ। ਯੂਰੇਨੀਅਮ ਇਜ਼ ਏ radioactive substance used in the weapons also, nuclear weapon. This is the fusion reaction takes place in the sun core। ਠੀਕ ਹੈ, ਸਨ ਦੇ ਕੋਰ ਦੇ ਵਿੱਚ ਫਿਊਜ਼ਨ ਰਿਐਕਸ਼ਨ ਹੁੰਦੀ ਹੈ। ਹਾਈਡਰੋਜਨ ਕੰਬਾਈਨ ਟੂ ਫੋਰਮ ਦੀ ਹੀਲੀਅਮ ਐਂਡ ਲੋਟ ਆਫ ਐਨਰਜੀ ਇਜ਼ ਪ੍ਰੋਡਿਊਸ ਐਂਡ ਹਾਈਡਰੋਜਨ ਬੋਂਬ ਆਲਸੋ। ਵਟ ਕਾਈਂਡ ਆਫ ਮਿਰਰ ਯੂਜ਼ਡ ਇਨ ਸੋਲਰ ਕੁੱਕਰ, ਕਨਕੇਵ ਮਿਰਰ ਯੂਜ਼ ਕਰਾਂਗੇ। ਆਈ ਕੈਨ ਐਕਸਪਲੇਨ ਈਜ਼ਲੀ। ਠੀਕ ਹੈ, ਕਨਕੇਵ ਮਿਰਰ ਨੂੰ ਕਿਉਂ ਯੂਜ਼ ਕਰਾਂਗੇ, ਦੇਖੋ ਕਨਕੇਵ ਮਿਰਰ ਦਾ ਜੋ ਹੈ ਅੰਦਰਲਾ ਸਰਫੇਸ ਕਿਆ ਹੈ, ਰਿਫਲੈਕਟ ਕਰੇਗਾ। ਸਨ ਤੋਂ ਪੈਰਲਲ ਰੇਜ਼ ਆਉਣੀਆਂ ਤਾਂ ਉਹ ਫੋਕਸ ਐਫ 'ਤੇ ਇਕੱਠੀਆਂ ਹੋ ਜਾਣਗੀਆਂ। ਠੀਕ ਹੈ, ਰਿਫਲੈਕਸ਼ਨ ਕਰਨ ਲਈ ਤਾਂ ਮਿਰਰ ਕਿਹੜਾ ਯੂਜ਼ ਕਰਾਂਗੇ, ਕਨਕੇਵ ਮਿਰਰ। ਔਰ ਲੈਂਸ ਕਿਹੜਾ ਯੂਜ਼ ਕਰਨਾ, ਕਨਵੈਕਸ ਲੈਂਸ। ਜਦੋਂ ਇਹ ਰੇਡੀਏਸ਼ਨ ਆ ਰਹੀਆਂ ਹੈਗੀਆਂ ਤਾਂ ਫੋਕਸ ਐਫ 'ਤੇ ਕਨਵਰਜ ਕਰਨ ਲਈ ਉਹਨਾਂ ਨੂੰ, ਕਿਉਂਕਿ ਹੇਅਰ ਵੀ ਵਿਲ ਪਲੇਸ ਦੀ ਫੂਡ, ਤਾਂ ਲੈਂਸ ਜੋ ਹੈ ਉਹ ਕਿਹੜਾ ਯੂਜ਼ ਕਰਨਾ, ਕਨਵੈਕਸ। ਠੀਕ ਹੈ, ਜੋ ਉਹਦਾ ਸਰਫੇਸ ਸੀਗਾ, ਲੀਡ ਸੀਗੀ ਉਹਦੇ ਉੱਤੇ ਕਨਕੇਵ ਮਿਰਰ ਅਤੇ ਕਨਵੈਕਸ ਲੈਂਸ ਤੁਸੀਂ ਯੂਜ਼ ਕਰ ਸਕਦੇ ਹੋ। ਵਟ ਆਰ ਦੀ ਲਿਮੀਟੇਸ਼ਨ ਆਫ ਐਨਰਜੀ ਦੈਟ ਕੈਨ ਬੀ ਓਬਟੇਨ ਫਰੋਮ ਓਸ਼ਨਸ, ਓਸ਼ਨਸ ਤੋਂ ਠੀਕ ਹੈ ਜ਼ਿਆਦਾ ਐਨਰਜੀ ਨਹੀਂ ਪ੍ਰੋਡਿਊਸ ਕੀਤੀ ਜਾ ਸਕਦੀ, ਕਿਉਂਕਿ ਅਗਰ ਇੱਦਾਂ ਦਾ ਪ੍ਰੋਜੈਕਟ ਲਗਾਉਂਦੇ ਹਾਂ ਦੈਟ ਵਿਲ ਬੀ ਵੈਰੀ ਐਕਸਪੈਂਸਿਵ। ਠੀਕ ਹੈ, ਲਿਮਿਟਡ ਅਮਾਊਂਟ 'ਚ ਸਮਟਾਈਮਸ ਇਨਵਾਇਰਮੈਂਟ ਚੇਂਜ ਹੁੰਦਾ ਰਹਿੰਦਾ ਤਾਂ ਟੈਂਪਰੇਚਰ ਵੇਰੀਏਸ਼ਨਸ ਵਗੈਰਾ ਵੀ ਆ ਸਕਦੀਆਂ ਹੈਗੀਆਂ। ਤਾਂ ਇਹ ਪ੍ਰੋਜੈਕਟਸ ਹੈਗੇ ਆ। ਵਟ ਇਜ਼ ਜੀਓਥਰਮਲ ਐਨਰਜੀ, ਦੀ ਜੀਓਥਰਮਲ ਐਨਰਜੀ ਇਜ਼ ਦੀ ਐਨਰਜੀ ਪ੍ਰੈਜੈਂਟ ਇਨ ਦੀ ਅਰਥ, ਜੋ ਧਰਤੀ ਦੇ ਅੰਦਰ ਲਈ ਅਸੀਂ ਐਨਰਜੀ ਨੂੰ ਯੂਜ਼ ਕਰਦੇ ਹੈਗੇ ਹਾਂ। ਲਾਈਕ ਯੂ ਹੈਵ ਸੀਨ ਦੀ ਸਮ ਹੌਟ ਸਪਰਿੰਗ ਵੇਅਰ ਦੀ ਫੂਡ ਇਜ਼ ਕੁੱਕ। ਠੀਕ ਹੈ, ਉੱਥੋਂ ਸਟੀਮ ਪ੍ਰੋਡਿਊਸ ਕਰਕੇ ਜੋ ਉਹਦੇ ਵਿੱਚੋਂ ਸਟੀਮ ਵਗੈਰਾ ਨਿਕਲਦੀ ਹੈਗੀ ਆ ਉਹਨੂੰ ਵੀ ਅਸੀਂ ਯੂਜ਼ ਕਰ ਸਕਦੇ ਹਾਂ ਟੂ ਮੇਕ ਦੀ ਇਲੈਕਟ੍ਰੀਸਿਟੀ। ਵਟ ਆਰ ਦੀ ਐਡਵਾਂਟੇਜ ਆਫ ਨਿਊਕਲੀਅਰ ਐਨਰਜੀ, ਨਿਊਕਲੀਅਰ ਐਨਰਜੀ ਦੇ ਐਡਵਾਂਟੇਜ ਤਾਂ ਹੈਗੇ ਆ ਕਿ ਯੂਰੇਨੀਅਮ ਤੋਂ ਲੈਸ ਕੋਸਟ 'ਤੇ ਠੀਕ ਹੈ ਲੋਟ ਆਫ ਐਨਰਜੀ ਪ੍ਰੋਡਿਊਸ ਕੀਤੀ ਜਾ ਸਕਦੀ ਹੈ ਨਿਊਕਲੀਅਰ ਫਿਸ਼ਨ ਰਾਹੀਂ। ਪਰ ਇਹਦੇ ਹੈਜ਼ਰਡਸ ਹੈਗੇ ਆ, ਇਟ ਵਿਲ ਕੋਜ਼ ਦੀ ਇਨਵਾਇਰਮੈਂਟ ਪੋਲਿਊਸ਼ਨ ਐਂਡ ਰੇਡੀਏਟਿਵ ਪੋਲਿਊਸ਼ਨ ਕਾਜ਼ਜ਼। ਇਨਵਾਇਰਮੈਂਟਲ ਕੌਨਸੀਕੁਐਂਸਿਸ ਕਿਆ ਹੈਗੇ ਆ, ਜਿਵੇਂ ਅਸੀਂ CNG ਗੈਸ ਯੂਜ਼ ਕਰ ਸਕਦੇ ਹਾਂ। ਇਟ ਵਿਲ ਕੋਜ਼ ਕੰਪਰੈਸਡ ਨੈਚੁਰਲ ਗੈਸ ਕੈਨ ਬੀ ਯੂਜ਼ਡ, ਜੋ ਨੈਚੁਰਲ ਗੈਸ ਹੈ, ਨੈਚੁਰਲ ਗੈਸ ਕਿਆ ਸੀ, ਮੀਥੇਨ ਸੀਗੀ, ਉਹਨੂੰ ਅਸੀਂ ਯੂਜ਼ ਕਰ ਸਕਦੇ ਹੈਗੇ ਹਾਂ। ਠੀਕ ਹੈ, CNG ਕੈਨ ਬੀ used. Okay, rest we will do later on. Thank you for watching.